टॉप पंजाब टीवी देख रहे दर्शकों नू मेरे वालों जानी के दलजीत सिंह जैलदार वालों प्यार भरी सत श्री अकाल। मित्रों टिकटॉक एक अजिहा प्लेटफॉर्म जिसने बहुत सारे लोगों नू फर्श तो अर्श ते पहुंचा दिता है, बहुत सारे लोगों का टैलेंट दुनिया सामने रखा है ते टिकटॉक के जरिए बहुत सारे लोग स्टार बन चुके हैं। पर मित्रों हुण जिवें तुसीं जानदे हो कि सरकार के एक फैसले अनुसार सारिया ही चाइनीस ऐप बंद कर दित्तियां गईयां ने जिन्हां विच टिकटॉक भी आउंदा है। सो टिकटॉक के बंद होने मगरों कई टिकटॉक यूजर का भविख हनेरे विच चलिया गया है। सो जिस तों बाद कई टिकटॉक स्टार बहुत ही ज़्यादा टेंशन लेंदे पए ने। सो इस मौके ते पंजाबी इंडस्ट्री के गायक एमी विर्क ने की कहा है, आओ तुहानूं उस वीडियो वल लै चलदे हां। सारण प्यार प्रति सत श्री अकाल जी। तो टिकटॉक बैन की न्यूज़ आई है, मतलब टिकटॉक बैन हो रही है। तो इस न्यूज़ में लैके या इस गल लैके किसी ने स्ट्रेस नहीं आना, बिकॉज ताडे बहुत ज़्यादा टैलेंट है, तुसी उन्हों अपने किसी भी प्लेटफॉर्म से तुसी उन्हों लिया सकते हो, बिकॉज जिहड़े टैलेंटेड बंदे आ जिन्हां च टैलेंट हैगा तो उन्होंने प्लेटफॉर्मां दी घाटा नहीं गा। सो मतलब डिप्रैस नहीं होना, स्ट्रैस नहीं लैनी, आपो अपना ध्यान रखना सारे ने, ठीक है। ਅਤੇ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ, ਜਿਉਂਦੇ ਵਾਸਤੇ ਰਹੋ। ਬਸ ਇੱਕ ਸਾਰਿਆਂ ਨੂੰ ਮੈਸੇਜ ਸੀ, ਤਗੜੇ ਰਹੋ, ਕੋਈ ਚੱਕਰ ਵਾਲੀ ਗੱਲ ਨਹੀਂ, ਆਉਂਦਾ ਰਹਿੰਦਾ ਨਿੱਕਾ ਮੋਟਾ ਕੰਮ ਹੈ, ਅਤੇ ਕੋਈ ਨਾ ਕੋਈ ਹੋਰ ਸ਼ਾਇਦ ਆ ਜੂਗੀ, ਕੋਈ ਚੱਕਰ ਵਾਲੀ ਗੱਲ ਨਹੀਂ, ਜਿਹੜੇ ਟੈਲੈਂਟਡ ਬੰਦੇ ਆ ਕੋਈ ਮਸਲਾ ਨਹੀਂ ਉਹਨਾਂ ਨੂੰ। ਗੋਡ ਬਲੈਸ ਯੂ, ਚੀਅਰਸ। ਸਾਰਿਆਂ ਨੂੰ ਪਿਆਰ ਪ੍ਰਤੀ ਸਤਿ ਸ਼੍ਰੀ ਅਕਾਲ ਜੀ। ਅਤੇ ਟਿਕਟੋਕ ਬੈਨ ਦੀ ਨਿਊਜ਼ ਆਈ ਹੈ, ਮਤਲਬ ਟਿਕਟੋਕ ਬੈਨ ਹੋ ਰਹੀ ਆ। ਅਤੇ ਇਸ ਨਿਊਜ਼ ਨੂੰ ਲੈ ਕੇ ਜਾਂ ਇਸ ਗੱਲ ਨੂੰ ਲੈ ਕੇ ਕਿਸੇ ਨੇ ਸਟ੍ਰੈਸ 'ਚ ਨਹੀਂ ਆਉਣਾ, ਬਿਕੋਜ਼ ਤੁਹਾਡੇ ਬਹੁਤ ਜ਼ਿਆਦਾ ਟੈਲੈਂਟ ਆ, ਤੁਸੀਂ ਉਹਨੂੰ ਆਪਣੇ ਕਿਸੇ ਵੀ ਪਲੇਟਫਾਰਮ 'ਤੇ ਤੁਸੀਂ ਉਹਨੂੰ ਲਿਆ ਸਕਦੇ ਹੋ, ਬਿਕੋਜ਼ ਜਿਹੜੇ ਟੈਲੈਂਟਡ ਬੰਦੇ ਆ ਜਿਨ੍ਹਾਂ 'ਚ ਟੈਲੈਂਟ ਹੈਗਾ ਅਤੇ ਉਹਨਾਂ ਨੂੰ ਪਲੇਟਫਾਰਮਾਂ ਦੀ ਘਾਟਾ ਨਹੀਂ ਗਾ। ਸੋ ਮਤਲਬ ਡਿਪਰੈਸ ਨਹੀਂ ਹੋਣਾ, ਸਟ੍ਰੈਸ ਨਹੀਂ ਲੈਣੀ, ਆਪੋ ਆਪਣਾ ਧਿਆਨ ਰੱਖਣਾ ਸਾਰਿਆਂ ਨੇ, ਠੀਕ ਹੈ। ਅਤੇ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ, ਜਿਉਂਦੇ ਵਾਸਤੇ ਰਹੋ। ਬਸ ਇੱਕ ਸਾਰਿਆਂ ਨੂੰ ਮੈਸੇਜ ਸੀ, ਤਗੜੇ ਰਹੋ, ਕੋਈ ਚੱਕਰ ਵਾਲੀ ਗੱਲ ਨਹੀਂ, ਆਉਂਦਾ ਰਹਿੰਦਾ ਨਿੱਕਾ ਮੋਟਾ ਕੰਮ ਹੈ, ਅਤੇ ਕੋਈ ਨਾ ਕੋਈ ਹੋਰ ਸ਼ਾਇਦ ਆ ਜੂਗੀ, ਕੋਈ ਚੱਕਰ ਵਾਲੀ ਗੱਲ ਨਹੀਂ, ਜਿਹੜੇ ਟੈਲੈਂਟਡ ਬੰਦੇ ਆ ਕੋਈ ਮਸਲਾ ਨਹੀਂ ਉਹਨਾਂ ਨੂੰ। ਗੋਡ ਬਲੈਸ ਯੂ, ਚੀਅਰਸ। ਹਾਂਜੀ ਮਿੱਤਰੋ, ਤੁਸੀਂ ਕੀ ਚਾਹੁੰਦੇ ਸੀ ਕਿ ਟਿਕਟੋਕ ਬੰਦ ਹੋਣਾ ਚਾਹੀਦਾ ਸੀ ਜਾਂ ਫਿਰ ਨਹੀਂ, ਆਪਣੇ ਵਿਚਾਰ ਕਮੈਂਟਾਂ 'ਚ ਦੇਣਾ ਨਾ ਭੁੱਲਣਾ। ਸੋ ਹੁਣ ਦੇ ਲਈ ਇੰਨਾ ਹੀ, ਜਲਦੀ ਮਿਲਦੇ ਹਾਂ ਕਿਸੇ ਨਵੀਂ ਅਪਡੇਟ ਨਾਲ। ਹੁਣ ਸਾਨੂੰ ਦਿਓ ਇਜਾਜ਼ਤ, ਤੁਸੀਂ ਦੇਖਦੇ ਰਹੋ ਆਪਣਾ ਹੀ ਚੈਨਲ ਟੌਪ ਪੰਜਾਬ ਟੀਵੀ।